ਕੇਂਦਰ ਸਰਕਾਰ ਅਤੇ ਕਿਸਾਨ ਨੁਮਾਇੰਦਿਆਂ ਵਿਚਕਾਰ 10ਵੀਂ ਬੈਠਕ ਦਿੱਲੀ ਦੇ ਹਰਿਆਣਾ ਭਵਨ 'ਚ 18 ਜਨਵਰੀ ਨੂੰ ਮੁਕੰਮਲ ਹੋਈ ਹੈ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੋਂ ਜੋਗਿੰਦਰ ਸਿੰਘ ਉਗਰਾਹਾਂ ਮੌਜੂਦ ਨੇ। ਸਰ, ਅੱਜ ਦੀ ਬੈਠਕ ਦੇ ਵਿੱਚ ਕੀ ਖਾਸ ਰਿਹਾ? ਅੱਜ ਦੀ ਮੀਟਿੰਗ 'ਚ ਚਰਚਾ ਹੋਈ ਹੈ ਬਿੱਲਾਂ 'ਤੇ, 3 ਕਾਨੂੰਨਾਂ 'ਤੇ ਚਰਚਾ ਹੋਈ ਹੈ, MSP 'ਤੇ ਵੀ ਚਰਚਾ ਹੋਈ ਹੈ। ਯਾਨੀ ਕਾਨੂੰਨਾਂ 'ਤੇ ਸਰਕਾਰ ਅਜੇ ਵਾਪਸ ਲੈਣ 'ਤੇ ਤਿਆਰ ਨਹੀਂ। ਉਹ ਕਹਿੰਦੀ ਵੀ ਸੰਸ਼ੋਧਨ ਇਹਦੇ ਵਿੱਚ ਜੋ ਅਮੈਂਡਮੈਂਟਾਂ ਕਰਾਉਣੀਆਂ ਨੇ ਉਹ ਸੌਦਾ ਕਰਾਉਣੀਆਂ ਕਰਵਾ ਲਓ, ਪਰ ਹੋਰ ਉਹਨਾਂ ਨੇ ਰਿਪੀਲ ਕਰਨ 'ਤੇ ਨਹੀਂ ਐਗਰੀ ਹੋਈ ਸਰਕਾਰ। ਸਭ ਤੋਂ ਜਿਹੜੀ ਖਾਸ ਗੱਲ ਅੱਜ ਦੀ ਬੈਠਕ ਦੇ ਵਿੱਚ ਸੀ ਕਿ ਸੁਪਰੀਮ ਕੋਰਟ ਦੇ ਵਿੱਚ ਇੱਕ ਹੁਣ ਪਹੁੰਚਿਆ, ਉਸ ਤੋਂ ਬਾਅਦ ਇਹ ਪਹਿਲੀ ਬੈਠਕ ਸੀਗੀ। ਸੁਪਰੀਮ ਕੋਰਟ ਦੇ ਵਿੱਚ ਜੋ ਕੁਛ ਹੋਇਆ ਉਸ ਤੋਂ ਬਾਅਦ ਸਰਕਾਰ ਦਾ ਰੁੱਖ ਕਿਹੋ ਜਿਹਾ ਸੀ ਅਤੇ ਸਰਕਾਰ ਨੇ ਕੀ ਗੱਲ ਕਹੀ ਹੈ ਜੋ ਸੁਪਰੀਮ ਕੋਰਟ 'ਚ ਹੋਇਆ? ਦੇਖੋ, ਸੁਪਰੀਮ ਕੋਰਟ ਦੇ ਰੁੱਖ ਤਾਂ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਇਹ ਤਾਂ ਸਰਕਾਰ ਦੇ ਵਜਨ ਬਣਿਆ ਵੀ ਸਰਕਾਰ ਨੇ ਉੱਥੇ ਰੋਕ ਲਾਤੀ, ਹੋਲਡ ਕਰਤਾ ਉਹਨੂੰ, ਪਰ ਇਹਦੇ ਵਿੱਚ ਨਾਲ ਸਰਕਾਰ ਦਾ ਪੱਖ ਵੀ ਪੂਰਤਾ ਉਹਨੇ, ਇੱਕ ਕਮੇਟੀ ਵੀ ਬਣਾਤੀ ਸਰਕਾਰ ਦੀ, ਪੱਖੀ ਬਣਾਤੀ ਜਿਹੜੀ ਸਰਕਾਰ ਨੇ ਦਿੱਤੀ ਹੋਈ ਹੈ। ਇੱਕ ਪੱਤਾ ਸਾਡੇ ਕੋਲ ਛੱਡਤਾ, ਇੱਕ ਸਰਕਾਰ ਕੋਲ ਛੱਡਤਾ, ਯਾਨੀ ਉੱਧਰ ਉਹ ਤਾਂ ਹੋਲਡ ਕਰਤੀ, ਨਾਲ ਕਮੇਟੀ ਇਹੀ ਜੀ ਬਣਾਤੀ ਜਿਹੜੀ ਇਹ ਫੈਸਲਾ ਕਰਦੇ ਵੀ ਕਾਨੂੰਨ ਬਹੁਤ ਠੀਕ ਨੇ। ਯਾਨੀ ਇਹ ਜਿਹੜੀ ਹੈ ਇਹ ਦੋਗਲੀ ਨੀਤੀ ਹੈ, ਇਹ ਤਾਂ ਸਰਕਾਰ ਆਈ ਸੀ, ਸਰਕਾਰ ਨੇ ਇਹਦਾ ਬਹੁਤਾ ਨਹੀਂ ਜ਼ਿਕਰ ਕੀਤਾ। ਮਤਲਬ ਅੱਜ ਦੀ ਬੈਠਕ 'ਚ ਸੁਪਰੀਮ ਕੋਰਟ 'ਤੇ ਬਹੁਤਾ ਜ਼ਿਕਰ ਨਹੀਂ ਹੋਇਆ, ਬਹੁਤਾ ਜ਼ਿਕਰ ਨਹੀਂ ਹੋਇਆ, ਹੋਇਆ ਜ਼ਿਕਰ ਹੋਇਆ ਬਹੁਤਾ ਨਹੀਂ। ਉਹ ਜਿਹੜੀ ਕਮੇਟੀ ਬਣਾਈ ਹੈ ਉਹਦੇ ਵਿੱਚ ਸਾਰੇ ਜਿਹੜੇ ਮੈਂਬਰ ਸੀਗੇ, ਚਾਰੋਂ ਦੇ ਚਾਰੋਂ ਪ੍ਰੋ ਸਰਕਾਰੀ ਸੀ, ਉਹਨਾਂ ਦੇ ਲੇਖ ਵੀ ਪਬਲਿਸ਼ ਹੋਏ ਨੇ, ਉਹਨਾਂ 'ਚੋਂ ਇੱਕ ਜਿਹੜਾ ਮੈਂਬਰ ਹੈ ਉਹਨਾਂ ਨੇ ਅਸਤੀਫਾ ਵੀ ਦੇ ਦਿੱਤਾ ਕਮੇਟੀ 'ਚੋਂ। ਕਿਸਾਨ ਆਗੂਆਂ ਨੇ ਕੀ ਇਸ ਗੱਲ ਨੂੰ ਕਿਹਾ ਕਿ ਜਿਹੜੀ ਕਮੇਟੀ ਬਣਾਈ ਸੀ ਉਹਦੇ ਵਿੱਚ ਕੋਈ ਕਿਸਾਨ ਰਿਪ੍ਰੈਜੈਂਟੇਟਿਵ ਹੀ ਨਹੀਂ ਸੀਗਾ? ਉਹ ਕਿਸਾਨਾਂ ਦੇ ਲੀਡਰ ਨੇ, ਉਹ ਕਿਸਾਨਾਂ ਉਹਨਾਂ ਦੇ ਮਗਰ ਲੋਕ ਹੀ ਹਨ। ਉਹ ਭੁਪਿੰਦਰ ਮਾਨ ਆ, ਉਹਨਾਂ ਦੀ ਜਿਹੜੀ ਜਥੇਬੰਦੀ ਸੀ ਉਹਨਾਂ ਨੂੰ ਕੱਢਤਾ, ਉਹਨਾਂ ਦੇ ਮਗਰ ਹੀ ਨਹੀਂ, ਉਹ ਅਸਤੀਫਾ ਵੀ ਦੇ ਗਿਆ, ਇੱਕ ਅੱਧਾ ਹੋਰ ਆ ਉਹ ਭਾਜੂਗਾ। ਜਿਹੜੀ ਕਮੇਟੀ ਤਾਂ ਇੱਕ ਸਰਕਾਰ ਨੂੰ ਇਹ ਦੱਸਤਾ ਵੀ ਜਿਹੜੀ ਕਮੇਟੀ ਤੁਸੀਂ ਸੁਪਰੀਮ ਕੋਰਟ ਨੂੰ ਦਿੱਤੀ ਹੈ ਉਹ ਤਾਂ ਲੋਕਾਂ ਦਾ ਰਿਜੈਕਟ ਕਰਤੀ, ਉਹ ਤਾਂ ਲੋਕਾਂ 'ਚ ਤਾਂ ਥਾਂ ਹੀ ਨਹੀਂ। ਜਿਹੜੇ ਲੋਕਾਂ ਨੂੰ ਕਹੀ ਜਾਂਦੇ ਨੇ ਵੀ ਸਾਡੇ ਨਾਲ ਤਾਂ ਇੰਨੀਆਂ ਜਥੇਬੰਦੀਆਂ ਨੇ ਕਾਨੂੰਨਾਂ ਠੀਕ ਕਹਿਣ ਵਾਲੀਆਂ, ਉਹ ਜਥੇਬੰਦੀਆਂ ਦੇ ਮਗਰ ਤਾਂ ਬੰਦਾ ਹੀ ਕੋਈ ਹੈ ਨਹੀਂ, ਉਹਨਾਂ ਨੂੰ ਤਾਂ ਉਹਨਾਂ ਦੇ ਘਰਦੇ ਵੀ ਨਹੀਂ ਉਹਨਾਂ ਨਾਲ, ਇਸ ਕਰਕੇ ਉਹ ਕਮੇਟੀ ਰੱਦ ਕਰਦਿਆਂ ਉਹ ਸਾਰਿਆਂ ਨੇ ਨਾਪ੍ਰਵਾਨ ਕੀਤੀ ਹੈ, ਕੋਈ ਉਹਦੇ ਕੋਲ ਨਹੀਂ ਜਾਂਦਾ। MSP ਨੂੰ ਲੈ ਕੇ ਕੀ ਸਰਕਾਰ ਦਾ ਰੁਖ? MSP ਦੇ ਜ਼ਿਕਰ ਹੋਇਆ ਵੀ MSP ਜਾਰੀ ਰਹੂਗੀ, ਅਸੀਂ ਜਾਰੀ ਰੱਖਾਂਗੇ, ਸਾਰਿਆਂ ਸੂਬਿਆਂ ਜਾਰੀ ਰੱਖਾਂਗੇ, ਪਰ ਉਹ ਪਰ ਕਾਨੂੰਨ ਬਣਾਉਣ 'ਤੇ ਸਰਕਾਰ ਸਹਿਮਤ ਨਹੀਂ ਹੋਈ। ਸਰ, MSP ਪਿਛਲੀਆਂ ਜਿਹੜੀਆਂ ਕਈ ਬੈਠਕਾਂ ਹੋਈਆਂ ਨੇ ਇਹ ਵੀ ਸਾਹਮਣੇ ਆਉਂਦਾ ਸੀ ਕਿ ਪਿਊਸ਼ ਗੋਇਲ ਜ਼ਿਆਦਾ ਗੱਲ ਨਹੀਂ ਸੀ ਕਰਦੇ, ਐਸੈਂਸ਼ੀਅਲ ਕਮੋਡਿਟੀਜ਼ ਐਕਟ ਹੈ ਜਿਹੜਾ ਉਹਨਾਂ ਦੇ ਮਹਿਕਮੇ ਦੇ ਨਾਲ ਸਿੱਧੇ ਤੌਰ 'ਤੇ ਸੰਬੰਧਿਤ ਹੈ, ਅੱਜ ਉਹਨਾਂ ਦਾ ਕੀ ਰੁਖ ਸੀ ਅਤੇ ਉਹਨਾਂ ਨੇ ਕੀ ਕਿਹਾ? ਅੱਜ ਉਹਨਾਂ ਦੇ ਘੇਰੇ ਦੀ ਗੱਲ ਹੋ ਗਈ ਨਾ, ਅੱਜ ਜਿਹੜਾ ਆਪਣੇ ਜ਼ਰੂਰੀ ਬਸਤ ਐਕਟ 1955 ਉਹਨਾਂ ਦੇ ਘੇਰੇ 'ਚ ਆਉਂਦਾ ਉਹ, ਜਦੋਂ ਅੱਜ ਕਿਹਾ ਵੀ ਇਹਦੇ 'ਚ ਤਾਂ ਇਹ ਤਾਂ ਤੁਸੀਂ ਕਾਨੂੰਨ ਨਹੀਂ ਬਣਾਇਆ, ਇਹ ਤਾਂ ਤੁਸੀਂ ਸੋਧ ਕੀਤੀ ਹੈ, ਇਹਦੇ 'ਚ ਸੋਧ ਵਾਪਸ ਹੋ ਜਾਵੇ ਤਾਂ ਆਪਣੇ ਆਪ ਹੀ ਰਿਪੀਲ ਹੋ ਗਿਆ, ਇਸ ਕਰਕੇ ਉਹਦੇ 'ਤੇ ਪਿਊਸ਼ ਗੋਇਲ ਨੂੰ ਬੋਲਣਾ ਪਿਆ। ਉਹ ਤਾਂ ਉਹ ਬਹੁਤ ਜ਼ਿਆਦਾ ਬੋਲਿਆ, ਉਹਨਾਂ ਨੇ ਜਿਤਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਰਿਪੀਲ ਇਹ ਕਾਨੂੰਨ ਜਿਹੜੀਆਂ ਸੋਧਾਂ ਕੀਤੀਆਂ ਨੇ ਉਹ ਠੀਕ ਹੀ ਕੀਤੀਆਂ ਨੇ, ਅਸੀਂ ਗਲਤ ਨਹੀਂ ਕੀਤੀਆਂ। ਯਾਨੀ ਜਿਹੜੇ ਕਹਿੰਦੇ ਸੀ ਵੀ ਰਿਪੀਲ ਕਰਾ ਲਓ, ਨਾ ਆਪਣਾ ਸੋਧਾਂ ਕਰਾ ਲਓ, ਸੋਧਾਂ ਤੋਂ ਹੀ ਭੱਜ ਗਏ। ਸਰ, ਇਹ ਸੋਧਾਂ ਦੀ ਵੀ ਯਾਨੀ ਕਿ ਗੱਲ ਨਹੀਂ ਸੀ ਕਰ ਰਹੇ ਅੱਜ? ਹਾਂ, ਉਹ ਅੱਜ 1955 ਕਿਉਂਕਿ ਜਿਹੜੇ ਪ੍ਰਪੋਜ਼ਲ ਭੇਜੇ ਸੀਗੇ ਉਹਦੇ ਵਿੱਚ ਐਸੈਂਸ਼ੀਅਲ ਕਮੋਡਿਟੀਜ਼ ਐਕਟ ਵਿੱਚ ਉਹਨਾਂ ਨੇ ਅਮੈਂਡਮੈਂਟ ਦੀ ਗੱਲ ਨਹੀਂ ਸੀ ਕੀਤੀ। ਅਮੈਂਡਮੈਂਟ ਉਸੇ 'ਚ ਇੱਕ ਅਮੈਂਡਮੈਂਟ ਹੀ ਕੀਤੀ, ਉਹ ਤਾਂ ਐਕਟ ਬਣਿਆ ਹੋਇਆ ਸੀ ਪਹਿਲੇ, ਉਹ ਤਾਂ ਇਹ ਪਹਿਲੇ ਕਾਨੂੰਨ ਬਣਿਆ ਹੋਇਆ ਸੀ, ਇਹਨਾਂ ਤਾਂ ਬਣਾਇਆ ਨਹੀਂ, ਉਹਦੇ 'ਚ ਤਾਂ ਸੋਧਾਂ ਕੀਤੀਆਂ ਨੇ। ਅਸੀਂ ਕਿਹਾ ਵੀ ਸੋਧਾਂ ਚੱਕ ਲਓ ਇਹਦੇ 'ਚੋਂ ਅਤੇ ਕਾਨੂੰਨ ਆਪਣੇ ਆਪ ਪਹਿਲਾਂ ਰੱਖ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਸਰ, 26 ਜਨਵਰੀ ਨੂੰ ਜਿਹੜਾ ਟਰੈਕਟਰ ਰੈਲੀ ਦੀ ਗੱਲ ਕਰ ਰਹੇ ਹੋ ਉਹਦੇ ਉੱਪਰ ਕੋਈ ਸਰਕਾਰ ਵੱਲੋਂ ਚਰਚਾ ਹੋਈ? ਦੇਖੋ, 17 ਤਰੀਕ ਨੂੰ ਸਾਡੀ ਮੀਟਿੰਗ ਹੈ, ਉਹਦੇ 'ਚ ਫੈਸਲਾ ਕਰਾਂਗੇ, ਸਰਕਾਰ ਨੇ ਉਹਦੇ ਕੋਈ ਗੱਲ ਨਹੀਂ ਕੀਤੀ। ਅਰਸ਼ਦੀਪ ਕੌਰ, ETV ਭਾਰਤ, ਨਵੀਂ ਦਿੱਲੀ।